ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰ ਸਿੰਘ ਕੰਡੀ। ਹਾਂਜੀ, ਅੱਜ ਮੇਰੇ ਕੁਝ ਵੀਰ ਪੱਤਰਕਾਰ ਕੁਝ ਕੁਐਸਚਨ ਕਰਨ ਵਾਸਤੇ ਸਾਡੇ ਕੋਲ ਆਏ ਆ ਤੇ ਪੁੱਛੋ ਮੇਰੇ ਪੱਤਰਕਾਰ ਵੀਰੋ ਵੀ ਤੁਸੀਂ ਕੀ ਚੀਜ਼ ਦਾ ਕੀ ਪੁੱਛਣਾ ਚਾਹੁੰਦੇ ਹੋ। ਸਰ, ਸਵਾਲ ਇਹ ਹੈ ਕਿ ਸਰੋਪਿਆਂ ਨੇ ਵੀ ਸਾਨੂੰ ਈਮੇਲਸ ਭੇਜੀਆਂ, ਸਾਡੇ ਵੀ ਸਵਾਲ ਇਹ ਆ ਕਿ ਜਿਵੇਂ ਵਿਦੇਸ਼ ਦੇ ਵਿੱਚ, ਕੰਟਰੀ ਦੇ ਵਿੱਚ ਡਰੱਗਸ ਤੇ ਅਫੀਮ ਨੂੰ ਲੈ ਕੇ ਕੁਝ ਕਾਨੂੰਨ ਤੌਰ ਤੇ ਲੀਗਲ ਕਰ ਦਿੱਤਾ ਗਿਆ ਆ, ਉਹ ਪੰਜਾਬ ਤੇ ਵਿਦੇਸ਼ ਦੇ ਵਿੱਚ ਕੀ ਇਫੈਕਟ ਪੈਂਦਾ, ਕੀ ਲਿੰਕ ਪੈਂਦਾ, ਇਹ ਸਾਡੇ ਕੁਝ ਦਰਸ਼ਕਾਂ ਨੂੰ ਦੱਸੋ ਸ਼ਬਦਾਂ ਵਿੱਚ। ਬਹੁਤ ਵਧੀਆ ਤੁਸੀਂ ਕੁਐਸਚਨ ਕੀਤਾ ਤੇ ਇਹ ਜਿਹੜੀ ਮੰਗ ਹੈ ਤੇ ਇਹ ਗੱਲ ਹੈ ਬਹੁਤ ਕਾਫੀ ਟਾਈਮ ਤੋਂ ਚੱਲ ਰਹੀ ਹੈ। ਪਹਿਲਾਂ ਵੀ ਸਾਡੇ ਪੰਜਾਬ ਵਿਚ ਵੀ ਮੈਂਬਰ ਪਾਰਲੀਮੈਂਟ ਗਾਂਧੀ ਸਾਹਿਬ ਪਟਿਆਲੇ ਤੋਂ ਉਹਨਾਂ ਨੇ ਵੀ ਇਹ ਮੰਗ ਚੱਕੀ ਸੀ ਕਿ ਪੰਜਾਬ ਵਿਚ ਅਫੀਮ ਦੀ ਖੇਤੀ ਹੋਣੀ ਚਾਹੀਦੀ ਆ, ਉਹਦੇ ਨਾਲ ਜਿਹੜੀ ਇਹ ਬਹੁਤ ਮਾੜੀ ਡਰੱਗ ਮੈਡੀਕਲ ਵੀ ਆ ਰਹੀਆਂ ਜਿਹੜੀਆਂ ਉਹ ਬੰਦ ਹੋ ਜਾਣਗੀਆਂ ਤੇ ਜਿਹੜੀ ਸਾਡੀ ਜਵਾਨੀ ਹੈ ਪੰਜਾਬ ਦੀ ਉਹ ਬਚ ਜਾਏਗੀ। ਤੇ ਪਰ ਸਰਕਾਰਾਂ ਦੇ ਕੀ ਹੈਗੇ ਆ ਇਹਦੇ ਤੇ ਏਮ ਉਹ ਕਿਹਾ ਨਹੀਂ ਜਾ ਸਕਦਾ। ਗਾਂਧੀ ਸਾਹਿਬ ਨੇ ਵੀ ਕਿਹਾ ਸੀ, ਫਿਰ ਨਵਜੋਤ ਸਿੱਧੂ ਜੀ ਨੇ ਵੀ ਕਈ ਵਾਰੀ ਉਹਨਾਂ ਨੇ ਗੱਲ ਦੁਹਰਾਈ ਹੈ ਕਿ ਜਿਹੜਾ ਅਫੀਮ ਤਾਂ ਬਹੁਤ ਪਹਿਲਾਂ ਤੋਂ ਲੋਕ ਖਾਂਦੇ ਵੀ ਹੈ, ਕੁਝ ਲੋਕ ਡੋਡੇ ਪੁੱਕੀ ਇਹ ਚੀਜ਼ਾਂ ਜ਼ਿਮੀਦਾਰ ਨਾਲ ਰਿਲੇਟਡ ਜਾਂ ਟਰੱਕਾਂ ਵਾਲਿਆਂ ਨਾਲ ਉਹ ਲੋਕ ਖਾਂਦੇ ਸੀ ਇੱਥੇ ਤੇ ਕੰਮ ਜ਼ਿਆਦਾ ਕਰਦੇ ਸੀ, ਹਾਰਡ ਵਰਕ ਕਰਦੇ ਸੀ। ਕਈ ਵਾਰੀ ਕਈ ਆਰਮੀ ਦੇ ਜਨਰਲ ਰਿਟਾਇਰ ਹੋਏ ਆ, ਕਈ ਕਰਨਲ ਰਿਟਾਇਰ ਹੋਏ ਆ, ਉਹਨਾਂ ਨੇ ਵੀ ਕਈ ਵਾਰੀ ਇੰਟਰਵਿਊ ਚ ਦੱਸਿਆ ਸੀ ਵੀ ਜਦੋਂ ਅਸੀਂ ਜੰਗ ਦੇ ਮੈਦਾਨ ਚ ਹੁੰਦੇ ਆ ਤੇ ਸਾਨੂੰ ਕਈ ਏਦਾਂ ਦੀਆਂ ਜਗ੍ਹਾ ਪ੍ਰੋਪਰ ਜਿੱਥੇ ਠੰਡ ਬਹੁਤ ਹੈ ਤੇ ਉੱਥੇ ਸਾਨੂੰ ਹੀਟਅਪ ਕਰਨ ਲਈ ਸਾਨੂੰ ਉੱਥੇ ਉਸ ਟਾਈਮ ਥੋੜੀ ਕੁ ਡਿਊਟੀ ਦੇ ਹਿਸਾਬ ਨਾਲ ਉਹਨਾਂ ਨੂੰ ਵੀ ਅਫੀਮ ਉਹ ਦਿੱਤੀ ਜਾਂਦੀ ਸੀ ਤੇ ਇਹ ਚੀਜ਼ਾਂ ਪੁਰਾਣੀਆਂ ਚੱਲਦੀਆਂ ਆਈਆਂ ਇਸ ਸਿਸਟਮ ਨਾਲ ਤੇ ਹੁਣ ਇਸ ਤੇ ਬੜੀ ਸੋਚਣ ਦੀ ਲੋੜ ਪੈ ਗਈ ਹੈ ਕਿ ਕੈਨੇਡਾ ਗੌਰਮੈਂਟ ਨੇ ਵੀ ਇਹ ਤੇ ਐਕਸ਼ਨ ਲਿਆ ਸੀ ਵੀ ਇਹ ਚੀਜ਼ ਮਾੜੀ ਹੈ ਜਾਂ ਚੰਗੀ ਹੈ, ਇਹਦਾ ਰਿਜ਼ਲਟ ਅਸੀਂ ਲੋਕਾਂ ਚੋਂ ਲਈਏ। ਕਿ ਉਹ ਜਦੋਂ ਪਿਛਲੇ ਦਿਨੀ ਕੈਨੇਡਾ ਦੇ ਵਿਚ ਕੁਝ ਅਟੈਕ ਨਾਲ ਬੱਚਿਆਂ ਦੀ ਡੈਥ ਹੋਈ ਹੈ, ਪੰਜਾਬ ਦੇ ਬੱਚਿਆਂ ਦੀ, ਕੁਝ ਹੋਰ ਕੰਟਰੀਆਂ ਦੀ ਵੀ ਹੋਈ ਹੈ, ਕੁਝ ਕਹਿਣ ਵਿਚ ਆਉਂਦਾ ਸੀ ਕਿ ਉਨ੍ਹਾਂ ਨੇ ਓਵਰ ਡਰੱਗ ਜ ਲਈ ਹੈ, ਉਹ ਲੈਂਦੇ ਹੀ ਪਹਿਲਾਂ ਜਾਂ ਨਹੀਂ ਲੈਂਦੇ ਹੀ ਇਸ ਗੱਲ ਦਾ ਤੇ ਕਿਸੇ ਨੂੰ ਕੋਈ ਪਤਾ ਹੀ ਨਹੀਂ ਹੈ। ਤੇ ਜਦੋਂ ਕੋਈ ਕਹਿੰਦਾ ਸੀ ਵੀ ਉੱਥੇ ਕੋਈ ਮਾੜੀ ਡਰੱਗ ਜਾਈ ਹੈ, ਏਦਾਂ ਦੀ ਚਰਚਾ ਸੀ, ਪਰ ਉਹ ਗੌਰਮੈਂਟਾਂ ਨੇ ਚੁੱਕ ਐਕਸ਼ਨ ਲੈ ਕੇ ਵੀ ਭਾਵਾਂ ਬੱਚਾ ਪੰਜਾਬੀ ਹੋਵੇ, ਭਾਵਾਂ ਉਹ ਕੈਨੇਡੀਅਨ ਹੋਵੇ, ਭਾਵਾਂ ਉਹ ਯੂਕੇ ਦਾ ਹੋਵੇ, ਇਹ ਡੈਥ ਹੋਈ ਤੇ ਹੋਈ ਕਿਉਂ, ਵੀ ਇਹ ਠੰਡ ਕਰਕੇ ਹੋਏ ਅਟੈਕ ਜਾਂ ਬੰਦ ਕਰਕੇ ਹੋਏ, ਕਾਹਦੇ ਲਈ ਹੋਏ ਆ। ਉਹਨਾਂ ਨੇ ਕੁਝ ਚੀਜ਼ਾਂ ਦੀ ਸਰਚ ਕਰਕੇ ਇਹ ਉੱਥੇ ਪਲੈਨ ਕੀਤਾ ਵੀ ਕੁਝ ਲੋਕ ਉੱਥੇ ਠੰਡ ਕਰਕੇ ਅਫੀਮ ਵਗੈਰਾ ਲੈ ਲੈਂਦੇ ਆ, ਉਹਨਾਂ ਨੇ ਉੱਥੇ ਪਰਮਿਸ਼ਨ ਦੇ ਦਿੱਤੀ ਵੀ ਤੁਸੀਂ ਉਹਦੀ ਕੁਆਲਿਟੀ ਰੱਖ ਲਈ ਹੈ ਕਿ ਏਦਾਂ 50 ਗ੍ਰਾਮ 100 ਗ੍ਰਾਮ ਵੀ ਇਹ ਜਿਹੜੀ ਇੰਨੀ ਤੁਸੀਂ ਆਪਣੇ ਕੋਲ ਅਫੀਮ ਤੇ ਜਿਹੜਾ ਹੀਰੋਇਨ ਵਗੈਰਾ ਈ ਇਹ ਤੁਸੀਂ ਰੱਖ ਸਕਦੇ ਹੋ, ਕਾਨੂੰਨ ਤੌਰ ਤੇ ਤੁਸੀਂ ਇਹ ਆਪਣੇ ਕੋਲ ਰੱਖ ਸਕਦੇ ਹੋ ਤੇ ਤੁਸੀਂ ਟਰੈਵਲ ਵੀ ਕਰ ਸਕਦੇ ਹੋ। ਤੇ ਉਹਦਾ ਪੰਜਾਬ ਤੇ ਕੀ ਅਸਰ ਪੈਂਦਾ, ਹੁਣ ਇਹ ਦੇਖਣਾ ਵੀ ਜਿਹੜੇ ਸਾਡੇ ਉੱਥੇ ਮੁੰਡੇ ਪੰਜਾਬੀ ਹੈ ਜਿਹੜੇ ਡੈਥ ਕੇਸ ਵੱਧ ਰਹੇ ਸੀ, ਉਹਨਾਂ ਦਾ ਹੁਣ ਉਹ ਚੀਜ਼ ਤੇ ਦੇਖਣਾ ਉਹਨਾਂ ਨੇ ਸਰਚ ਕਰਕੇ ਵੀ ਇਹਦੇ ਨਾਲ ਉਹ ਡੈਥ ਕੇਸ ਘਟਦੇ ਆ ਕਿ ਵੱਧਦੇ ਆ। ਇਹ ਜਿਹੜਾ ਉਹਨਾਂ ਨੇ ਰੂਲ ਹੈ 3 ਸਾਲ ਵਾਸਤੇ ਉਹਨਾਂ ਨੇ ਇਹ ਲਾਗੂ ਕੀਤਾ ਏ ਵੀ 3 ਸਾਲ ਲਈ ਆਪਾਂ ਇਹ ਚੀਜ਼ ਨੂੰ ਕਰਕੇ ਦੇਖੀਏ ਵੀ ਇਹਨੂੰ ਖੋਲ ਕੇ ਦੇਖੀਏ ਓਪਨਲੀ ਵੀ ਇਹਦਾ ਕੀ ਰਿਜ਼ਲਟ ਆਉਂਦਾ। ਉਹਨਾਂ ਨੇ ਹੁਣ ਇਹਦੇ ਤੇ ਕੈਨੇਡਾ ਗੌਰਮੈਂਟ ਨੇ ਰੂਲ ਬਣਾ ਦਿੱਤਾ ਵੀ ਇਹਦੇ ਤੇ ਜੇ ਕਿਸੇ ਕੋ ਫੜੀ ਜਾਏਗੀ ਉਤੇ ਪਰਚਾ ਨਹੀਂ ਹੋਏਗਾ, ਕਿਉਂ ਟਰੱਕਾਂ ਵਾਲੇ ਵੀ ਉਹ ਬਹੁਤ ਠੰਡੇ ਏਰੀਏ ਚ ਜਾਂਦੇ ਆ ਤੇ ਉੱਥੇ ਜਿਹੜੇ ਕੁਝ ਲੋਕ ਖੇਤੀ ਵੀ ਕਰਦੇ ਆ, ਕੋ ਫਾਰਮ ਹਾਊਸ ਚ ਵੀ ਕੰਮ ਕਰਦੇ ਆ, ਕੋ ਫੈਕਟਰੀਆਂ ਚ ਵੀ ਕੰਮ ਕਰਦੇ ਆ, ਉਹ ਮਤਲਬ ਉਹਨਾਂ ਨੇ ਸਾਰੀ ਕੈਲਕੂਲੇਸ਼ਨ ਕਰਕੇ
ਕੈਨੇਡਾ ਗਵਰਨਮੈਂਟ ਦਾ ਇੱਕ ਬਹੁਤ ਵੱਡਾ ਗੁਣ ਹੈ ਉਹਨਾਂ ਤੇ, ਜਿਸ ਕਰਕੇ ਲੋਕ ਉੱਥੇ ਨੂੰ ਭੱਜੇ ਜਾਂਦੇ ਆ, ਕਿਉਂ ਉਹ ਜਿਹੜੀਆਂ ਕੰਟਰੀਆਂ ਚੱਲ ਰਹੀਆਂ ਸੀ ਕੈਦਾ ਕਾਨੂੰਨ ਤੇ ਉਹਨਾਂ ਦਾ ਸਿਸਟਮ, ਉਹ ਆਪਣੇ ਸਿਸਟਮ ਨੂੰ ਕਾਇਮ ਰੱਖਣ ਲਈ ਆਪਣਾ ਨਵਾਂ ਰੂਲ ਬਣਾਉਣ ਲੱਗਿਆ ਕੋਈ ਜ਼ਿਆਦਾ ਟਾਈਮ ਨਹੀਂ ਲਾਉਂਦੇ। ਉਹਨਾਂ ਨੇ ਦੇਖਿਆ ਵੀ ਸਾਡੇ ਇੰਨੀਆਂ ਡੈਥ ਹੋ ਰਹੀਆਂ ਸੀ ਤੇ ਆਪਾਂ ਆਹ ਰੂਲ ਬਣਾ ਕੇ ਦੇਖੀਏ। ਪਰ ਉਹ ਚੀਜ਼ ਦਾ ਹੁਣ ਇੱਥੇ ਦੇਖਣਾ ਪੰਜਾਬ ਵਿਚ, ਵੀ ਜਿਹੜੀ ਪੰਜਾਬ ਵਿਚ ਵੀ ਇਹ ਮੰਗ ਉੱਠਦੀ ਸੀ ਵੀ ਇਹ ਗਵਰਨਮੈਂਟ ਹੁਣ ਉਹਦੇ ਬਾਰੇ ਕੀ ਸੋਚ ਰਹੀਆਂ। ਪ੍ਰਸ਼ਨ ਜਿਹੜੇ ਅਫੀਮ ਦੀ ਗੱਲ ਤੁਸੀਂ ਕਹੀ ਕਿ ਟਰੱਕਾਂ ਵਾਲੇ ਲੈਂਦੇ, ਠੀਕ ਹੈ, ਵਧੀਆ ਗੱਲ ਹੈ, ਲੇਕਿਨ ਅਫੀਮ ਰਾਜੇ ਮਹਾਰਾਜਿਆਂ ਟਾਈਮ ਤੋਂ ਖਾਂਦੀ ਆ ਰਹੀ ਆ, ਤੇ ਲੇਕਿਨ ਪੰਜਾਬ ਦੇ ਵਿਚ ਜਦੋਂ ਕੋਈ ਸਪੋਰਟਸਮੈਨ ਵਗੈਰਾ ਉਹਦੇ ਲਈ ਕੀ, ਜਿਹਦਾ ਕੋਈ ਮਰੀਜ਼ ਨੂੰ ਦਿਲ ਦਾ ਦੌਰਾ ਪੈ ਜਾਂਦਾ, ਮੈਡੀਕਲ ਡਾਕਟਰ ਵੀ ਕਹਿੰਦੇ MBBS ਮਲਟੀ ਸਪੈਸ਼ਲਿਸਟ ਕਿ ਇਹਨੂੰ ਅਫੀਮ ਦਿਓ, ਅਫੀਮ ਦਾ ਵੈਸੇ ਬੇਸਿਕਲੀ ਫਾਇਦਾ ਕੀ ਆ? ਇਹਦੇ ਨਾਲ ਅੱਜ ਤਾਂ ਹਾਂ ਕਈ ਵਾਰੀ ਸੁਣਨ ਚ ਆਇਆ ਵੀ ਕੋਈ ਬੰਦੇ ਨੂੰ ਅਟੈਕ ਹੋਣ ਲੱਗਦਾ ਜਾਂ ਹੁੰਦਾ ਏ ਤੇ ਕਹਿੰਦੇ ਵੀ ਉਹਨੂੰ ਦਵਾ ਦਾਵ ਥੋੜੀ ਅਫੀਮ ਦੇ ਦੋ ਤੇ ਉਹ ਬੰਦੇ ਦੀ ਡੈਥ ਨਹੀਂ ਹੋਏਗੀ, ਉਹ ਬਚ ਜਾਏਗਾ। ਉਹ ਇੰਜ ਡਾਕਟਰਾਂ ਦੀ ਜੇ ਸਲਾਹ ਲਈ ਦੀ ਆ, ਜਦੋਂ ਡਾਕਟਰਾਂ ਨੂੰ ਪੁੱਛੀਦਾ ਈ ਉਹ ਕਹਿੰਦੇ ਵੀ ਇਹਦੇ ਨਾਲ ਖੂਨ ਪਤਲਾ ਹੋ ਜਾਂਦਾ ਏ, ਪਰ ਅਸੀਂ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ। ਇਹ ਜਿਹੜੇ ਹਕੀਮ ਏ ਪੁਰਾਣੇ ਉਹ ਇਹ ਚੀਜ਼ ਨੂੰ ਕਹਿੰਦੇ ਆ ਵੀ ਜਦੋਂ ਅਫੀਮ ਤੁਸੀਂ ਦੇ ਦਿੰਦੇ ਹੋ ਕਿਤੇ ਤੁਹਾਨੂੰ ਅਟੈਕ ਹੁੰਦਾ, ਜਾਂ ਜਿਨ੍ਹਾਂ ਨੂੰ ਸ਼ੂਗਰ ਆ ਲੋਕਾਂ ਨੂੰ, ਜਾਂ ਜਿਨ੍ਹਾਂ ਦੇ ਕਿਸੇ ਦੇ BP ਪ੍ਰੋਬਲਮ ਵਗੈਰਾ ਵੀ ਹੈ, ਮਤਲਬ ਕਿਸੇ ਨੂੰ ਕਿਹੜੀ ਚੀਜ਼ ਸੈੱਟ ਆ ਜਾਂਦੀ ਹੈ ਕੁਝ ਕਿਹਾ ਨਹੀਂ ਜਾ ਸਕਦਾ। ਪੁਰਾਣੇ ਰਾਜੇ ਮਹਾਰਾਜੇ ਤੇ ਪੁਰਾਣੇ ਹਰੀਸ ਲੋਕ ਇਹ ਚੀਜ਼ ਨੂੰ ਯੂਜ਼ ਕਰਦੇ ਸੀ, ਉਹ ਆਪਣੀਆਂ ਖੁਰਾਕ ਵੀ ਲੈਂਦੇ ਸੀ, ਕੰਮ ਵੀ ਕਰਦੇ ਸੀ, ਪਰ ਉਹ ਹਰ ਬੰਦਾ ਕੋਈ ਲਿਮਿਟ ਦੇ ਨਾਲ ਲੈਂਦਾ ਸੀ। ਹੁਣ ਉਹੀ ਕੈਨੇਡਾ ਗਵਰਨਮੈਂਟ ਨੇ ਉਹੀ ਚੀਜ਼ ਦੀ ਕਾਪੀ ਤੇ ਨਹੀਂ ਕਹਿ ਸਕਦੇ, ਪਰ ਕੈਨੇਡਾ ਗਵਰਨਮੈਂਟ ਨੇ ਇਹ ਰੂਲ ਬਣਾ ਕੇ ਹੁਣ ਦੇਖਿਆ ਵੀ ਇਹਨੂੰ ਦੁਹਰਾਈਏ ਆਪਾਂ ਵੀ ਜੇ ਅਸੀਂ ਇਹਨੂੰ ਖੋਲ ਦਈਏ ਤੇ ਫਿਰ ਕਿੰਨਾ ਨੁਕਸਾਨ ਹੁੰਦਾ ਏ। ਹੁਣ ਇਹ ਜਿੱਦਾਂ ਹੁਣ ਆਪਾਂ ਦੇਖ ਲਈਏ ਜਾਂ ਸਾਡੇ ਪੰਜਾਬ ਵਿਚ, ਪੰਜਾਬ ਵਿਚ ਜੇ ਇਸ ਵੇਲੇ ਡਰੱਗ ਦੀ ਫੜ ਹੈ ਜਾਂ ਇਹਨਾਂ ਨੂੰ ਅਸੀਂ ਨਹੀਂ ਲੈ ਸਕਦੇ, ਇੱਥੇ ਪਾਬੰਦੀ ਹੈ, ਇੱਥੇ ਜਿਹੜੇ ਡੈਥ ਕੇਸ ਹੈ ਉਹ ਵੱਧ ਰਹੇ ਆ ਵੀ ਅੰਮ੍ਰਿਤਸਰ ਦਾ ਡਿਸਟ੍ਰਿਕਟ, ਹੁਣ ਕੱਲ ਦੀ ਇੱਕ ਕੁੜੀ ਅੰਮ੍ਰਿਤਸਰ ਵੀ ਦੇਖਣ ਨੂੰ ਮਿਲੀ ਆ ਵੀ ਉਹਨੂੰ ਕੋਈ ਉੱਥੇ ਡਰੱਗ ਵਗੈਰਾ ਲਈ ਹੈ ਤੇ ਉਹਦੀ ਉਹਦੇ ਘਰਦਿਆਂ ਨੂੰ ਬੁਲਾਇਆ ਵੀ ਭੇਜਿਆ, ਮਤਲਬ ਹਰ ਮਹੀਨੇ ਉੱਥੇ ਕੋਈ ਨਾ ਕੋਈ ਓਵਰ ਡਰੱਗ ਲੈ ਕੇ ਅੰਮ੍ਰਿਤਸਰ ਵਰਗਿਆ ਜਾਂ ਹੋਰ ਜ਼ਿਲ੍ਹਿਆਂ ਵਿਚ ਡੈਥ ਕੇਸ ਵੱਧ ਰਹੇ ਆ। ਉਹਦਾ ਕਾਰਨ ਕੀ ਆ ਵੀ ਉਹ ਚੋਰੀ ਲੈ ਰਹੇ ਆ। ਜਿੱਦਾਂ ਹੁਣ ਰਾਜਸਥਾਨ ਲਾ ਲਈਏ, ਰਾਜਸਥਾਨ ਦੇ ਵਿਚ ਠੇਕੇ ਖੁੱਲੇ ਪਏ ਆ, ਕਦੀ ਤੁਸੀਂ ਇਹ ਕਦੀ ਨੀ ਸੁਣਿਆ ਹੋਏਗਾ ਕਿ ਓਵਰ ਡਰੱਗ ਰਾਜਸਥਾਨ ਵਾਲਿਆਂ ਨੇ ਲੈ ਕੇ ਉਹਨਾਂ ਦੀ ਡੈਥ ਹੋਈ ਹੈ। ਇਹ ਮਤਲਬ ਕਈ ਵਾਰੀ ਹੁੰਦਾ ਕਿ ਜਿਹੜਾ ਪੈਗ ਲਾਉਣ ਵਾਲਾ ਬੰਦਾ ਹੀ ਹੈ, ਜੇ ਉਹਨਾਂ ਘਰਦਿਆਂ ਤੋਂ ਜਾਂ ਆਪਣੀ ਘਰ ਵਾਲੀ ਤੋਂ ਚੋਰੀ ਪੈਗ ਲਾਉਣਾ, ਉਹਨੇ ਦੋ ਦੀ ਬਜਾਏ ਬਾਥਰੂਮ ਚ ਦੌਦਾ ਵੜ ਕੇ ਉਹਨੇ ਚਾਰ ਪੈਗ ਲਾ ਲੈਣੇ ਤੇ ਜੇ ਉਹ ਆਰਾਮ ਨਾਲ ਬਹਿ ਕੇ ਟੇਬਲ ਤੇ ਲਏਗਾ ਤੇ ਫਿਰ ਉਹਨੇ ਦੋਵਾਂ ਪੈਗਾਂ ਨਾਲ ਹੀ ਉਹਦਾ ਸਰ ਜਾਣਾ। ਤੇ ਜਦੋਂ ਫਿਰ ਜਿਹੜੀਆਂ ਚੀਜ਼ਾਂ ਨੂੰ ਚੋਰੀ ਦੇ ਆਧਾਰ ਨਾਲ ਅਸੀਂ ਜਦੋਂ ਉਹਨੂੰ ਯੂਜ਼ ਕਰਦੇ ਆ, ਉਹ ਕਾਹਲੀ ਵਿਚ ਜਾਂ ਤੇ ਉਹ ਵੱਧ ਲੈ ਲੈਂਦੇ ਆ ਤੇ ਜਾਂ ਫਿਰ ਉਹ ਚੀਜ਼ ਮਾੜੀ ਆ ਜਾਂਦੀ ਹੈ, ਇਹ ਚੀਜ਼ਾਂ ਦਾ ਉੱਥੇ ਪ੍ਰਭਾਵ ਪੈ ਕੇ ਜਿਹੜੇ ਡੈਥ ਕੇਸ ਜ਼ਿਆਦਾ ਵਧੇ ਆ ਕੈਨੇਡਾ ਵਿਚ। ਤੇ ਹੁਣ ਕੈਨੇਡਾ ਵਿਚ ਪਰਚਾ ਦਰਜ ਨਹੀਂ ਹੋਏਗਾ ਜਿਸ ਬੰਦੇ ਕੋਲੋਂ ਅਫੀਮ ਜਾਂ ਹੀਰੋਇਨ ਜਾਂ ਫੜੀ ਜਾਏਗੀ। ਤੇ ਬਾਕੀ ਚਲੋ ਜੇ ਹੁਣ ਇਸ ਗੱਲ ਨੂੰ ਆਪਾਂ ਕਹੀਏ ਵੀ ਸਰਕਾਰ ਇਸ ਗੱਲ ਤੇ ਵੀ ਇੱਥੇ ਵੀ ਖੋਲ ਦਵੋ, ਪਰ ਜੇ ਇੱਥੇ ਆਪਾਂ ਇਹ ਗੱਲ ਕਹਿੰਦੇ ਆ ਉਹ ਕਈ ਕਿੰਤੂ ਪ੍ਰਿੰਤੂ ਹੁੰਦੀਆਂ ਇੱਥੇ ਗੱਲਾਂ ਵੀ ਪੰਜਾਬ ਤੇ ਪਹਿਲਾਂ ਜੀ ਡਰੱਗ ਚ ਡੁੱਬਿਆ ਜੀ, ਪੰਜਵਾਂ ਦਰਿਆ ਚੱਲ ਪਿਆ ਜੀ, ਛੇਵਾਂ ਦਰਿਆ ਚੱਲ ਪਿਆ ਜੀ, ਇਸ ਪਾਸੇ ਤੇ ਲੋਕਾਂ ਦਾ ਧਿਆਨ ਹੈ। ਤੇ ਜਿੱਦਾਂ ਹੁਣ ਆਪ ਦੀ ਸਰਕਾਰ ਨੇ ਆ ਕੇ ਪਤਾ ਨੀ ਕਿੰਨੇ ਕੁ ਲੈਂਡਲੋਰਡ ਜਿਹੜੀ ਕਰਪਸ਼ਨ ਹੋ ਰਹੀ ਤੇ ਜਿਹੜੇ ਹੁਣ ਉਹਨਾਂ ਨੂੰ ਫੜ ਰਹੇ ਸੀ ਉਹ ਵੀ ਤੇ ਇੱਕ ਦਰਿਆ ਹੀ ਸੀ, ਕਰਪਸ਼ਨ ਵੀ ਇੱਕ ਦਰਿਆ ਹੀ ਸੀ। ਜੇ ਹੁਣ ਰੋਕਥਾਮ ਲਾਈ ਆ ਕੇ ਪੰਜਾਬ ਨੇ, ਪੰਜਾਬ ਦੇ ਵਿਚ ਆਪ ਦੀ ਸਰਕਾਰ ਨੇ ਜਾਂ BJP ਨੇ ਸੈਂਟਰ ਚੋਂ ਲਾਈ ਹੈ ਤੇ ਉਹ ਵੀ ਇੱਕ ਦਰਿਆ ਹੀ ਹੈ, ਕਰਪਸ਼ਨ ਦਾ ਦਰਿਆ ਸੀ, ਉਹਦੇ ਤੇ ਧਿਆਨ ਦਿੱਤਾ ਜਾਵੇ। ਕਰਪਸ਼ਨ ਜਿੱਤ ਆਏ ਸਰਕਾਰ ਦਾ ਵੀ ਪੂਰਾ ਜ਼ੋਰ ਲੱਗਾ ਸੀ, ਸੈਂਟਰ ਦਾ ਵੀ ਜ਼ੋਰ ਲੱਗਾ ਸੀ,
ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਉਹਨਾਂ ਨੇ ਕਰਪਸ਼ਨ ਦਾ ਪਹਿਲੇ ਦਿਨ ਤੋਂ ਹੀ ਉਹਨਾਂ ਨੇ ਆਪਣੀ ਟੀਮ ਨੂੰ ਕਹਿਤਾ ਸੀ ਕਿ ਕੋਸ਼ਿਸ਼ ਕਰੋ ਕਿ ਜਿਹੜੀ ਕਰਪਸ਼ਨ ਬੰਦ ਹੋਵੇ ਤੇ ਜਦੋਂ ਪਹਿਲਾਂ ਖਾਤੇ ਖੁਲਾਏ ਆ ਵੀ ਜੇ ਮੈਂ 2 ਰੁਪਈਏ ਕਿਸੇ ਦੇ ਅਕਾਊਂਟ ਚ ਪਾਵਾਂ ਤੇ ਉਹ ਤੱਕ ਪਹੁੰਚ ਜਾਣ ਅੱਗੇ ਕੀ ਹੁੰਦਾ ਸੀ ਸਰਕਾਰਾਂ ਕੁਝ ਫੰਡ ਦਿੰਦੀਆਂ ਪਿਆ ਪੰਚਾਇਤ ਨੂੰ ਜਾਂ ਆ ਸ਼ਹਿਰ ਨੂੰ ਜਾਂ ਇਹ ਸੋਸਾਇਟੀ ਨੂੰ ਮੈਂ ਇੰਨਾ ਦਿੱਤਾ ਉਹਦੇ ਚੋਂ ਪਹਿਲਾਂ ਹੀ ਜਿਹੜੀਆਂ ਪਰਸੈਂਟੇਜ ਕੱਟੀਆਂ ਜਾਂਦੀਆਂ ਸੀ ਵੀ ਇੰਨੇ ਪਰਸੈਂਟ ਜੀ ਫਲਾਨੇ ਅਫਸਰ ਦਾ ਇੰਨਾ ਢਿੰਗੜੇ ਦਾ ਇੰਨਾ ਉਹਦਾ ਜੀ ਅਸਲੀ ਤੇ ਪੰਜਵਾਂ ਤੇ ਛੇਵਾਂ ਦਰਿਆ ਤੇ ਉਹ ਹੈ ਉਹਤੇ ਜਿਹੜੀ ਸਰਕਾਰ ਨੇ ਲਗਾਮ ਕੱਸੀ ਹੈ ਉਹ ਇੱਕ ਸ਼ਲਾਘਾਯੋਗ ਕਦਮ ਹੈ ਤੇ ਇਹ ਜਿੱਦਾਂ ਬਾਹਰਲੀਆਂ ਗੌਰਮੈਂਟਾਂ ਦੀਆਂ ਅਸੀਂ ਬਾਕੀ ਰੀਸਾਂ ਵੀ ਕਰ ਰਹੇ ਹਾਂ ਕਈ ਉਥੋਂ ਦੇ ਰੂਲ ਨੂੰ ਫਾਲੋ ਕਰ ਰਹੇ ਹਾਂ ਜਾਂ ਸਾਡੇ ਜਿਹੜੇ ਸੀਨੀਅਰ ਹੈ ਹਿੰਦੁਸਤਾਨ ਵਿਚ ਸਾਡਾ ਇੱਕ ਇੱਕ ਅਫਸਰ ਇੰਨਾ ਸੀਨੀਅਰ ਇੰਨਾ ਲਾਇਕ ਹੈ ਵੀ ਜਿਹਦਾ ਕੋਈ ਜਵਾਬ ਨਹੀਂ ਹੈ ਤੇ ਸ਼ਾਇਦ ਉਹ ਜੇ ਕੁਝ ਉਹ ਰੂਲ ਚੇਂਜ ਕਰ ਰਹੇ ਹੈ ਤੇ ਉਹਨਾਂ ਦੇ ਧਿਆਨ ਚ ਵੀ ਗੱਲ ਹੈਗੀ ਹੈ ਉਮੀਦ ਹੈ ਵੀ ਸਾਨੂੰ ਜਿਹੜੀ ਇਹ ਪੰਜਾਬ ਦੀ ਲੋਕਾਂ ਦੀ ਮੰਗ ਹੈ ਜਾਂ ਹੋਰ ਲੋਕਾਂ ਦੀ ਮੰਗ ਹੈ ਵੀ ਜਿਹੜੇ ਅਫੀਮ ਵਰਗੇ ਜਿਹੜੇ ਅਫੀਮ ਹੈ ਜਾਂ ਡੋਡੇ ਆ ਜਾਂ ਪੋਸਤ ਹੈ ਜਾਂ ਗਾਂਜਾ ਜਾਂ ਭੁੱਕੀ ਜੋ ਵੀ ਹੈ ਵੀ ਉਹਨਾਂ ਨੂੰ ਪੰਜਾਬ ਚ ਖੋਲ ਕੇ ਵੀ ਉਹਦਾ ਟਰਾਇਲ ਲੈਣਾ ਚਾਹੀਦਾ ਜੀ ਵੀ ਫੇਰ ਓਵਰ ਡਰੱਗ ਜਨਾ ਕਿੰਨੇ ਮਰਦੇ ਆ ਤੇ ਕਿੰਨੇ ਬਚਦੇ ਆ ਉਹ ਚੀਜ਼ਾਂ ਦੇ ਰਿਜ਼ਲਟ ਫਿਰ ਸਾਹਮਣੇ ਆ ਜਾਣੇ ਆ ਇਹ ਸਰਕਾਰਾਂ ਦੇ ਵਿਚ ਬਹੁਤ ਗੁੱਡ ਅਫਸਰ ਬੈਠੇ ਆ ਉਹਨਾਂ ਨੇ ਡਿਸੀਜਨ ਲੈਣਾ ਜੀ ਉਹ ਹੁਣ ਦੇਖਦੇ ਆ ਵੀ ਇਹ ਉਹ ਕੈਨੇਡਾ ਦਾ ਅਸਰ ਜਿਹੜਾ ਇੱਥੇ ਕਿੰਨਾ ਹੁੰਦਾ ਹੈ ਉਹ ਆਨਲਾਈਨ ਮੈਸੇਜ ਆਇਆ ਹੈ ਇੱਕ ਕੁੜੀ ਨੇ ਪੁੱਛਿਆ ਹੈ ਮੈਸੇਜ ਈਮੇਲ ਕਿ ਉਹਨੇ ਕਿਹਾ ਕਿ ਕਿਆ ਜਿਸ ਤਰ੍ਹਾਂ ਡਰੱਗ ਦੀ ਓਵਰ ਡੋਜ਼ ਨਾਲ ਡੈਥ ਹੋ ਜਾਂਦੀ ਆ ਕਿਆ ਅਫੀਮ ਦੀ ਓਵਰ ਡੋਜ਼ ਨਾਲ ਵੀ ਕੋਈ ਨੁਕਸਾਨ ਹੁੰਦਾ ਹੈ ਕੁਝ ਕਿਹਾ ਨਹੀਂ ਜਾ ਸਕਦਾ ਕਿਉਂ ਜਿਹੜੇ ਜਿੱਥੇ ਜ਼ਿਆਦਾ ਅਫੀਮ ਹੁੰਦੀ ਹੈ ਉਥੇ ਇਹੋ ਜਿਹੀਆਂ ਚੀਜ਼ਾਂ ਦਾ ਪਤਾ ਲੱਗਦਾ ਏ ਕਿ ਉਥੇ ਓਵਰ ਅਫੀਮ ਖਾਣ ਨਾਲ ਡੈਥ ਹੁੰਦੀ ਜਾਂ ਨਹੀਂ ਹੁੰਦੀ ਹੁਣ ਜਿੱਦਾਂ ਪੰਜਾਬ ਵਰਗੀ ਸਟੇਟ ਹੈ ਨਾ ਤੇ ਇੱਥੇ ਕਿਸੇ ਤੋਂ ਓਰੀਜਨਲ ਮਿਲਣੀ ਆ ਉਹ ਪਤਾ ਨੀ ਲੋਕਾਂ ਨੂੰ ਕੀ ਦੇਈ ਜਾਂਦੇ ਆ ਕੀ ਖਾਈ ਜਾਂਦੇ ਆ ਕੀ ਕਰੀ ਜਾਂਦੇ ਆ ਭੁੱਲ ਕੇ ਪਰ ਅੱਜ ਤੱਕ ਕਿਸੇ ਦਾ ਇਹ ਨੀ ਸੁਣਿਆ ਕਿ ਅਫੀਮ ਕਿਸੇ ਨੇ ਵੱਧ ਖਾਧੀ ਹੋਵੇ ਤੇ ਉਹ ਬੰਦਾ ਦੀ ਡੈਥ ਹੋ ਜੇ ਅੱਜ ਤੱਕ ਕੋਈ ਏਦਾਂ ਦੀ ਸੁਣਨ ਵਿਚ ਗੱਲ ਨੀ ਆਈ ਨਾ ਡੋਡਿਆਂ ਦੀ ਆਈ ਹੈ ਨਾ ਅਫੀਮ ਦੀ ਆਈ ਹੈ ਤੇ ਜੇ ਆਈ ਹੈ ਤੇ ਜਿਹੜੇ ਨਵਾਂ ਚੱਲ ਰਿਹਾ ਨਾ ਮੈਡੀਕਲ ਸਟੋਰਾਂ ਤੇ 50-50, 100-100 ਗੋਲੀਆਂ ਦੇ ਲੋਕ ਫੱਕੇ ਮਾਰ ਲੈਂਦੇ ਆ ਜਦੋਂ ਇਹੋ ਜਿਹੀਆਂ ਚੀਜ਼ਾਂ ਨਹੀਂ ਮਿਲਦੀਆਂ ਉਹਨਾਂ ਨਾਲ ਡੈਥ ਕੇਸ ਬਹੁਤ ਸੁਣਨ ਵਿਚ ਆਏ ਆ ਬਿਲਕੁਲ ਸਰ ਤੇ ਇਹ ਗ੍ਰਾਫਿਕ ਦੇ ਮੁਤਾਬਿਕ ਦੇਖਿਆ ਗਿਆ ਹੈ ਕਿ ਸਭ ਤੋਂ ਜ਼ਿਆਦਾ ਸਰ ਜਿਹੜੀ ਅਫੀਮ ਆ ਮੱਧ ਪ੍ਰਦੇਸ਼ ਔਰ ਰਾਜਸਥਾਨ ਦੇ ਵਿਚ ਉਗਾਈ ਜਾਂਦੀ ਜਿਹੜੀ ਕਾਨੂੰਨ ਤੌਰ ਤੇ ਹੁੰਦੀ ਆ ਉੱਥੇ ਅੱਜ ਤੱਕ ਕਦੇ ਸੁਣਨ ਦੇ ਵਿਚ ਨਹੀਂ ਆਇਆ ਕਿ ਰਾਜਸਥਾਨ ਵਰਗੇ ਸ਼ਹਿਰ ਚ ਵੀ ਕਿਸੇ ਦੀ ਅਫੀਮ ਨਾਲ ਮੌਤ ਹੋਈ ਹੋਵੇ ਤੁਸੀਂ ਬਿਲਕੁਲ ਠੀਕ ਕਿਹਾ ਕਿ ਮੌਤ ਜਿਹੜੀ ਹੁੰਦੀ ਆ ਗੋਲੀਆਂ ਨਾਲ ਹੁੰਦੀ ਜਿਹੜੀ ਹਾਨੀਕਾਰਕ ਹੁੰਦੀ ਆ ਤੇ ਜੀ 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 ਵਾਕਿਆ ਹੀ ਇਹ ਤੁਸੀਂ ਗੱਲ ਸਹੀ ਕਹਿ ਰਹੇ ਹੋ ਵੀ ਜਿੱਦਾਂ ਮੱਧ ਪ੍ਰਦੇਸ਼ ਹੈ ਜਾਂ ਰਾਜਸਥਾਨ ਹੈ ਨੀਮਚ ਵਗੈਰਾ ਆਈ ਹੋਰ ਜਿੱਥੇ ਅਫੀਮ ਦੀ ਖੇਤੀ ਹੁੰਦੀ ਹੈ ਜਾਂ ਸ੍ਰੀਨਗਰ ਵਿਚ ਡੋਡਿਆਂ ਦੀ ਹੁੰਦੀ ਹੈ ਸ੍ਰੀਨਗਰ ਚ ਅੱਜ ਤੱਕ ਨੀ ਸੁਣਿਆ ਵੀ ਕੋਈ ਡੋਡੇ ਖਾ ਕੇ ਬੰਦਾ ਮਰ ਗਿਆ ਹੋਵੇ ਮੱਧ ਪ੍ਰਦੇਸ਼ ਚ ਕਦੀ ਨੀ ਕੋਈ ਏਦਾਂ ਦੀ ਨਿਊਜ਼ ਸੁਣੀ ਰਾਜਸਥਾਨ ਦੀ ਕੋਈ ਕਦੀ ਏਦਾਂ ਦੀ ਨਿਊਜ਼ ਨੀ ਸੁਣੀ ਜੇ ਸੁਣਦੇ ਆ ਤੇ ਪੰਜਾਬ ਚ ਸੁਣਦੇ ਆ ਵੀ ਅੱਜ ਅੰਮ੍ਰਿਤਸਰ ਚ ਏਦਾਂ ਹੋ ਗਿਆ ਚਲੋ ਪਹਿਲਾਂ ਤੇ ਜਿਹੜੇ ਨੌਜਵਾਨ ਪੀੜੀ ਸੀਗੀ ਇਹ ਤੇ ਖਾਂਦੇ ਨਹੀਂ ਪਰ ਅੱਜ ਕੱਲ ਉਹ ਪਤਾ ਨੀ ਕਿੱਥੋਂ ਲਲਾਂਦੇ ਆ ਕੀ ਕਰਦੇ ਆ ਉਹਨਾਂ ਦੀ ਡੈਥ ਕੇਸ ਹੋ ਰਹੀ ਹੈ ਪਰ ਫਿਕਰ ਵਾਲੀ ਗੱਲ ਹੁਣ ਇਹ ਹੋ ਗਈ ਹੈ ਵੀ ਜਿਹੜੀਆਂ ਕੁੜੀਆਂ ਇਸ ਦਲਦਲ ਵਿਚ ਫਸਦੀਆਂ ਜਾ ਰਹੀਆਂ ਸੀ ਸਭ ਤੋਂ ਵੱਡੀ ਮੁਸ਼ਕਲ ਉਹ ਹੋ ਰਹੀ ਹੈ ਵੀ ਜੇ ਉਹ ਬੱਚੇ ਦੀ ਗਾੜੀ ਮੈਰਿਜ ਹੋਣੀ ਹੈ ਜਾਂ ਉਹਨੂੰ ਬੱਚਾ ਪੈਦਾ ਕਰਨਾ ਉਹ ਬੱਚੇ ਤੇ ਕੀ ਅਸਰ ਹੋਊਗਾ ਉਹਦਾ ਬਲੱਡ ਦਾ ਕੀ ਅਸਰ ਹੋਊਗਾ ਫਿਕਰਯੋਗ ਤੇ ਇਹ ਗੱਲ ਹੈ ਵੈਸੇ ਸਰਕਾਰਾਂ ਨੂੰ ਬੇਨਤੀ ਹੈ ਕਿ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਕਿ ਜਿਹੜੀਆਂ ਇਹ ਮੈਡੀਕਲ ਦੇ ਵੱਲ ਸਰਕਾਰ ਨੇ ਸੈਂਟਰ ਸਰਕਾਰ ਦੇ ਬੜੀਆਂ ਰੂਲ ਜਾਈਆਂ ਮੈਡੀਕਲ ਸਟੋਰਾਂ ਤੇ ਵੀ ਤੁਸੀਂ ਆਹ ਚੀਜ਼ ਨੂੰ ਵੇਚਣਾ ਤੇ ਇਹਨੂੰ ਨਹੀਂ ਵੇਚਣਾ ਹਨਾ ਗੋਲੀਆਂ ਵੀ ਚੇਂਜ ਕੀਤੀਆਂ ਸੀ ਪੰਜਾਬ ਸਰਕਾਰ ਨੇ ਵੀ ਕੀਤਾ ਸੀ ਸਰਕਾਰਾਂ ਜ਼ੋਰ ਤਾਂ ਲਾ ਰਹੀਆਂ ਪੂਰਾ ਪਰ ਫਿਰ ਵੀ ਜਿੱਦਾਂ ਭੂ ਮਾਫੀਆ ਤੇ ਰੇਤਾ ਬੰਜਰੀ ਵਾਲਾ ਮਾਫੀਆ ਤੇ ਹੋਰ ਕਈ ਮਾਫੀਆ ਏਦਾਂ ਦਾ ਇਹ ਵੀ ਇੱਕ ਮਾਫੀਆ ਹੀ ਹੈ ਇਹ ਵੀ ਇੱਕ ਦਰਿਆ ਹੀ ਸਰਕਾਰਾਂ ਧਿਆਨ ਦੇ ਰਹੀਆਂ ਇਸ ਵੱਲ ਤੇ ਦੇਣਾ ਚਾਹੀਦਾ ਤੇ ਉਮੀਦ ਲੋਕਾਂ ਨੂੰ ਬਹੁਤ ਹੈ
अपने देश के प्रधानमंत्री ते भी ते अपने पंजाब के सीएम साहब ते भी ए कुछ देश लई करनगे ते हुण सानू उस दिन का इंतजार है भी जिहड़ियां नवे रूल आ रहे है ਉਹ ਉਹਨਾਂ ਦੇ ਵਿੱਚ ਇਹ ਆਉਂਦਾ ਹੀ ਅਫੀਮ ਦਾ ਕੇਸ ਜਾਂ ਲੋਕਾਂ ਨੂੰ ਕੋਈ ਪਰਮਿਸ਼ਨ ਮਿਲਦੀ ਹੈ ਉਹ ਲੋਕ ਹੁਣ ਇੰਤਜ਼ਾਰ ਕਰ ਰਹੇ ਹੈ ਤੇ ਉਮੀਦ ਹੈ ਕਿ ਬੜੇ ਸੀਨੀਅਰ ਅਫਸਰ ਉੱਪਰ ਬੈਠੇ ਨੇ ਤੇ ਉਮੀਦ ਹੈ ਕਿ ਉਹ ਇਹ ਚੀਜ਼ਾਂ ਨੂੰ ਧਿਆਨ ਚ ਰੱਖ ਕੇ ਪੰਜਾਬ ਦੇ ਭਲਾਈ ਲਈ ਕੰਮ ਬਹੁਤ ਹੋ ਰਹੇ ਹੈ ਤੇ ਉਮੀਦ ਹੈ ਕਿ ਆਪਾਂ ਨੂੰ ਹੋਰ ਵੀ ਕਈ ਕੁਝ ਸਾਨੂੰ ਭਲੇ ਦੀਆਂ ਚੀਜ਼ਾਂ ਸਾਡੇ ਸਾਹਮਣੇ ਆਉਣਗੀਆਂ ਜਿੱਦਾਂ ਹੁਣ ਕੈਨੇਡਾ ਤੋਂ ਆਈ ਹੈ ਤੇ ਏਦਾਂ ਹੀ ਪੰਜਾਬ ਚੋਂ ਵੀ ਹੁਣ ਸਾਨੂੰ ਨਵੀਆਂ ਚੀਜ਼ਾਂ ਤੁਹਾਨੂੰ ਮਿਲਣਗੀਆਂ। ਇੱਕ ਸਰ ਅੰਕੁਰ ਸ਼ਰਮਾ ਨੇ ਪ੍ਰਸ਼ਨ ਪੁੱਛਿਆ ਹੈ ਜੀ ਕਿ ਤੁਸੀਂ ਹਮੇਸ਼ਾ ਹੀ ਬੱਚਿਆਂ ਨੂੰ ਮੋਟੀਵੇਟ ਕਰਦੇ ਰਹਿੰਦੇ ਹੋ ਚਾਹੇ ਕੁੜੀਆਂ ਮੁੰਡੇ ਸਟੂਡੈਂਟ ਆ ਚਾਹੇ ਆਫਿਸ ਵਿੱਚ ਜੋਬ ਕਰਦੇ ਯੰਗਸਟਰ ਜੀ ਤੇ ਉਹਨਾਂ ਨੇ ਕਿਹਾ ਕਿ ਹੁਣ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਐਜ਼ ਅ ਡਰੱਗਸ ਦੇ ਖਿਲਾਫ ਜਾਂ ਐਜ਼ ਅ ਫੀਮ ਦੇ ਖਿਲਾਫ। ਬੱਚਿਆਂ ਨੂੰ ਤੇ ਬੱਚੇ ਕਹਿੰਦੇ ਅੱਜ ਦੇ ਬੱਚੇ ਕੱਲ ਦੇ ਨੇਤਾ ਜੇ ਸਾਡੇ ਅੱਜ ਦੇਸ਼ ਬਚੇ ਆ ਬੱਚਿਆਂ ਦੇ ਸਿਰ ਤੇ ਆ ਵਾਕਿਆ ਜਿਹੜਾ ਅੱਜ ਦਾ ਬੱਚਾ ਹੀ ਨੇਤਾ ਬਣ ਲੱਗਿਆ ਟਾਈਮ ਨਹੀਂ ਲੱਗਦਾ ਵੀ ਬੱਚਿਆਂ ਨੂੰ ਤੇ ਆਪਾਂ ਇਹੀ ਸੁਜੈਸ਼ਨ ਦਵਾਂਗੇ ਵੀ ਏਦਾਂ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਏ ਪਰ ਤੁਸੀਂ ਸਭ ਤੋਂ ਵੱਧ ਧਿਆਨ ਦਵੋ ਖੇਡਾਂ ਵੱਲ ਆਪਣੀ ਸਿਹਤ ਵੱਲ ਉੱਤੇ ਜਿੱਦਾਂ ਹੁਣ ਉਹ ਐਡ ਚੱਲਦੀ ਆ ਕੁਰਕੜਿਆਂ ਦੀ ਤੇ ਬੱਚੇ ਕੁਰਕੜਿਆਂ ਦੁਆਲੇ ਹੋ ਜਾਂਦੇ ਆ ਜੇ ਉਹਨਾਂ ਨੂੰ ਕਹੋ ਨਾ ਵੀ ਕਾਕਾ ਬਦਾਮ ਖਾ ਲਾ ਬੱਚਿਆ ਬਦਾਮ ਖਾ ਲਾ ਉਹ ਬੱਚਿਆਂ ਦਾ ਅੱਗੇ ਕੁਐਸਚਨ ਹੁੰਦਾ ਵੀ ਇਹਦੀ ਐਡ ਤੇ ਕਦੀ ਆਈ ਨੀਗੀ ਤੇ ਹੁਣ ਇਹ ਚੀਜ਼ਾਂ ਜਿਹੜੇ ਪਰਿਵਾਰ ਹੈ ਉਹ ਪਰਿਵਾਰਾਂ ਨੇ ਬੱਚਿਆਂ ਨੂੰ ਦੱਸਣਾ ਵੀ ਚਿਪਸ ਚੰਗੇ ਆ ਜਾਂ ਬਦਾਮ ਚੰਗੇ ਆ ਜਾਂ ਅਖਰੋਟ ਚੰਗੇ ਆ ਵੀ ਜਾਂ ਕੋਈ ਹੋਰ ਚੀਜ਼ਾਂ ਚੰਗੀਆਂ ਏ ਤੇ ਬੱਚਿਆਂ ਨੂੰ ਆਪਣੇ ਮਾਂ ਪਿਓ ਨੂੰ ਫਾਲੋ ਕਰਨਾ ਚਾਹੀਦਾ ਏ ਜਿਨ੍ਹਾਂ ਨੇ ਉਹਨਾਂ ਨੂੰ ਇਹ ਚੀਜ਼ਾਂ ਖਾਣ ਨੂੰ ਕਹਿ ਰਹੇ ਉਹ ਖਾਣੀਆਂ ਚਾਹੀਦੀਆਂ। ਹੁਣ ਦੀ ਜਨਰੇਸ਼ਨ ਜੇ ਹੁਣ ਤੁਸੀਂ ਕੁੜੀਆਂ ਨੂੰ ਲਾ ਲਓ ਨਾ ਕੋਈ ਦੁੱਧ ਪੀਂਦਾ ਨਾ ਕੋਈ ਮਲਾਈ ਖਾਂਦਾ ਨਾ ਕੋਈ ਦਹੀਂ ਖਾਂਦਾ ਤੇ ਉਹ ਹੁਣ ਗਾਂ ਪੈਦਾਵਾਰ ਕਿੱਦਾਂ ਤੇ ਕਿਵੇਂ ਸਿਸਟਮ ਚੱਲੂਗਾ ਤੇ ਇਸ ਕਰਕੇ ਬੱਚਿਆਂ ਨੂੰ ਅਸੀਂ ਇਹੀ ਮੈਸੇਜ ਦਿੰਦੇ ਹਾਂ ਬੱਚਿਓ ਤੁਹਾਡੇ ਸਿਰ ਤੇ ਦੇਸ਼ ਚੱਲਣਾ ਹੀ ਪਤਾ ਨਹੀਂ ਕਿਹੜੇ ਬੱਚੇ ਨੇ MLA ਬਣ ਜਾਣਾ ਕਿਹਨ SSP ਬਣ ਜਾਣਾ ਤੇ ਕਿਹਨ DC ਬਣ ਜਾਣਾ ਤੁਹਾਡੇ ਸਿਰ ਤੇ ਹੀ ਸਾਰਾ ਸਿਸਟਮ ਹੈ ਤੇ ਤੁਸੀਂ ਇਹ ਚੀਜ਼ਾਂ ਵੱਲ ਡਰੱਗ ਵਾਲੇ ਪਾਸੇ ਤੇ ਸੋਚੋ ਹੀ ਨਾ ਦੂਜੀ ਤੇ ਗੱਲ ਪਾਸੇ ਰਹਿ ਗਈ ਆਪਣੀ ਸਟੱਡੀ ਕਰੋ ਸੋਹਣੇ ਅਫਸਰ ਬਣੋ ਜਿਹੜੀਆਂ ਬਾਹਰ ਨੂੰ ਫਲੈਟਾਂ ਸਾਡੀਆਂ ਇੰਡੀਆ ਜਾ ਰਹੀਆਂ ਸਾਡੇ ਪੰਜਾਬ ਤੋਂ ਸੋਹਣੇ ਮੁੰਡੇ ਗਭਰੂ ਹੁਣ ਕਈ ਕਈ ਪਿੰਡ ਏਦਾਂ ਦੇ ਆਪਾਂ ਦੇਖੇ ਆ ਭੋਗਪੁਰ ਲਾਗੇ ਪਿੰਡ ਇੱਕ ਬੀਰਮਪੁਰ ਛੋਟਾ ਜਿਹਾ ਆਉਂਦਾ ਜੀ ਉੱਥੇ ਹਰ ਬੱਚੇ ਦੀ ਜਿਹੜੀ ਹਾਈਟ ਹੈ 6 ਫੁੱਟ ਦੇ ਪਲੱਸ ਹੈ ਉੱਥੇ ਦਾ ਸਪੋਰਟਸ ਕਲੱਬ ਹੈ ਜਿਹੜਾ ਜਦੋਂ ਬੱਚਾ +2 ਦਾ ਹੁੰਦਾ ਤੇ ਉਹ ਬੱਚੇ ਨੂੰ ਉਹ ਕਲੱਬ ਵਾਲੇ ਫੀਡ ਦੇਣਾ ਸ਼ੁਰੂ ਕਰ ਦਿੰਦੇ ਆ ਤੇ ਉਹ ਬੱਚਿਆਂ ਦੀ ਗਰੋਥ ਇੰਨੀ ਸੋਹਣੀ ਹੈ ਜਦੋਂ ਪਿੰਡ ਚ ਜਾਈਦਾ ਤੇ ਉਹ ਬੜਾ ਚੰਗਾ ਲੱਗਦਾ ਵੀ ਉੱਥੇ ਦੀ ਉੱਥੋਂ ਦੇ ਮਾਂ ਪਿਓ ਜਾਂ ਉੱਥੋਂ ਦੇ ਬੱਚੇ ਕਹਿਣ ਕਾਰ ਆ ਤੇ ਉਹਨਾਂ ਦੇ ਸੋਹਣੇ ਸਰੀਰ ਜਾਂ ਮੁੰਡਾ ਵੇਖ ਲਓ ਜਾਂ ਕੁੜੀ ਵੇਖ ਲਓ ਮਤਲਬ ਉਹਨਾਂ ਦੇ ਐਡੀ ਵਧੀਆ ਸਿਸਟਮ ਵਿੱਚ ਆ ਹੋਰ ਬੜੇ ਪਿੰਡ ਹੈ ਆਦਮਪੁਰ ਵਾਲੇ ਪਾਸੇ ਵੱਡੋ ਪਿੰਡ ਦਾ ਸੁਣਿਆ ਏ ਨਡਾਲੋ ਪਿੰਡ ਦਾ ਸੁਣਿਆ ਏ ਵੀ ਉੱਥੇ ਸੋਹਣੇ ਰਿਜ਼ਲਟ ਆ ਰਹੇ ਤੇ ਹਰ ਪਿੰਡ ਦੀ ਪੰਚਾਇਤ ਤੇ ਕਲੱਬ ਨੂੰ ਵੀ ਬੱਚਿਆਂ ਨੂੰ ਹਰ ਗੱਲ ਪਹਿਲ ਦੇ ਆਧਾਰ ਤੇ ਸਪੋਰਟਸ ਦੇ ਆਧਾਰ ਤੇ ਵੀ ਲੈਣੀ ਚਾਹੀਦੀ ਹੈ ਤੇ ਇਹ ਚੀਜ਼ਾਂ ਦਾ ਬੱਚਿਆਂ ਨੂੰ ਇਹੀ ਅਸੀਂ ਮੈਸੇਜ ਦਿੰਦੇ ਹਾਂ ਕਿ ਗੇਮਾਂ ਵੱਲ ਧਿਆਨ ਦਵੋ ਆਪਣੀ ਬਾਡੀ ਵੱਲ ਧਿਆਨ ਦਵੋ ਬਾਕੀ ਤੇ ਸਾਰੀ ਉਮਰ ਬਾਕੀ ਅਗਲੀਆਂ ਚੀਜ਼ਾਂ ਚੱਲਦੀਆਂ ਰਹਿਣੀਆਂ ਜੀ। ਬਸ ਸਰ ਇਹ ਤੁਸੀਂ ਜੋ ਇੰਨਾ ਵਧੀਆ ਸਟੂਡੈਂਟ ਨੂੰ ਦੱਸਿਆ ਫਿਰ ਜਿਹੜੇ ਟੋਪਿਕ ਤੁਸੀਂ ਪੱਤਰਕਾਰਾਂ ਨੂੰ ਵੀ ਟਾਈਮ ਦਿੱਤਾ ਤੁਸੀਂ ਪੁੱਛਣ ਆਏ ਸੀ ਫਿਰ ਕਦੇ ਕਿਸੇ ਟੋਪਿਕ ਤੇ ਜ਼ਰੂਰ ਮਿਲਾਂਗੇ ਤੇ ਤੁਸੀਂ ਜ਼ਰੂਰ ਟਾਈਮ ਕੱਢ ਕੇ ਰੱਖਿਓ ਤੇ ਅਸੀਂ ਜ਼ਰੂਰ ਅਗਲਾ ਕੋਈ ਟੋਪਿਕ ਬੱਚਿਆਂ ਵਾਸਤੇ ਜਾਂ ਹੋਰ ਆਪਾਂ ਕੋਈ ਰੱਖਾਂਗੇ ਤੇ ਪਰ ਅੱਜ ਦਾ ਜਿਹੜਾ ਸਾਨੂੰ ਬੜਾ ਚੰਗਾ ਲੱਗਾ ਵੀ ਜਿਹੜਾ ਕੈਨੇਡਾ ਗੌਰਮੈਂਟ ਨੇ ਇਹ ਜਿਹੜੇ ਰੂਲ ਬਣਾਏ ਹੈ ਉਹ ਸਾਡੇ ਬੱਚੇ ਵਿਚਾਰੇ ਉੱਥੇ ਪੰਜਾਬ ਦਾ ਤੇ ਇਹ ਹਾਲ ਹੈ ਵੀ ਜਿਹਦਾ ਇੱਕ ਬੱਚਾ ਉਹ ਵੀ ਕੈਨੇਡਾ ਜਿਹਦੇ 2 ਬੱਚੇ ਆ ਉਹ ਵੀ ਕੈਨੇਡਾ ਜਿਹਦੀ 1 ਬੇਟੀ ਆ ਉਹ ਵੀ ਕੈਨੇਡਾ ਜਿਹਦੀਆਂ 2 ਆ ਉਹਦੀ ਕੈਨੇਡਾ ਪਰ ਕੈਨੇਡਾ ਵਾਲੇ ਬੱਚੇ ਜਿਹੜੇ NRI ਜਿੱਥੇ ਜਿੱਥੇ ਵੀ ਸਾਡੇ ਵੀਰ ਸਟੱਡੀ ਕਰਦੇ ਆ ਬੱਚੇ ਸਟੱਡੀ ਕਰਦੇ ਆ ਉਹ ਬੱਚਿਓ ਤੁਸੀਂ ਜੇ ਇੱਥੇ ਗਏ ਨਾ ਤੇ ਆਪਣੇ ਪੰਜਾਬ ਤੇ ਆਪਣੇ ਦਾਦੇ ਤੇ ਬਾਬੇ ਤੇ ਆਪਣੇ ਫਾਦਰ ਦਾ ਨਾਂ ਉੱਚਾ ਕਰਕੇ ਆਇਓ ਜਦੋਂ ਤੁਹਾਡੀਆਂ ਡੈਡ ਬਾਡੀਆਂ ਸੁਣੀਦੀਆਂ ਨਾ ਫਲਾਨੇ ਪਿੰਡ ਦੀ ਡੈਡ ਬਾਡੀ ਆ ਰਹੀ ਹੈ
ਤੇ ਉਹ ਕੱਲੀ ਉਹ ਮਾਂ ਦਾ ਕਲੇਜਾ ਨਹੀਂ ਪਾੜਦਾ, ਪੂਰੇ ਪੰਜਾਬ ਦਾ ਕਲੇਜਾ ਪਾੜਦਾ ਈ ਵੀ ਅੱਜ ਇੱਕ ਬੱਚਾ ਸਾਡਾ ਪੰਜਾਬੀ ਹੋਰ ਭੇਟ ਚੜ ਗਿਆ। 20-25 ਸਾਲ ਦਾ ਬੱਚਾ ਜਦੋਂ ਪਾਲ ਪੋਸ਼ ਕੇ ਕੈਨੇਡਾ ਵਰਗੀ ਕੰਟਰੀ ਚ ਜਾਂ ਯੂਕੇ ਵਰਗੀ ਕੰਟਰੀ ਚ ਅਸੀਂ ਭੇਜਦੇ ਆ, ਜਦੋਂ 25-30 ਲੱਖ ਰੁਪਇਆ ਲਾ ਕੇ, ਉਹ ਮਾਂ ਪਿਓ ਦੀਆਂ ਬੜੀਆਂ ਉਮੀਦਾਂ ਹੁੰਦੀਆਂ ਤੁਹਾਡੇ ਤੇ ਕੁੜੀਆਂ ਨੂੰ ਵੀ ਤੇ ਮੁੰਡਿਆਂ ਨੂੰ ਵੀ। ਅਸੀਂ ਇਹੀ ਬੇਨਤੀ ਕਰਦੇ ਆ ਵੀ ਇੱਥੇ ਵਧੀਆ ਤਰੀਕੇ ਨਾਲ ਜੇ ਤੁਹਾਨੂੰ ਗੌਰਮੈਂਟ ਨੇ ਮੌਕਾ ਦਿੱਤਾ, ਕੈਨੇਡਾ ਸਰਕਾਰ ਨੇ, ਉਹ ਚੀਜ਼ ਦਾ ਫਾਇਦਾ ਲਵੋ। ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਜਿੱਦਾਂ ਸਾਡਾ ਪੰਜਾਬ ਪਹਿਲਾਂ ਵਧਿਆ ਫੁੱਲਿਆ ਸੀ ਸੋਨੇ ਦੀ ਚਿੜੀ ਗੀ, ਇਹ ਤੁਹਾਡੇ ਵਰਗੇ ਬੱਚਿਆਂ ਨੇ ਹੀ ਇਹਨੂੰ ਸੋਨੇ ਦੀ ਚਿੜੀ ਬਣਾਉਣਾ ਏ, ਤੇ ਤੁਹਾਡੇ ਵਰਗਿਆਂ ਨੇ ਜਿਹੜੇ ਲੋਕੀ ਗੱਲਾਂ ਕਰਦੇ ਆ ਪੰਜਾਬ ਦੀਆਂ, ਪੰਜਾਬ ਚ ਸੇਮਾ ਦਰਿਆ ਨਸਿਆਂ ਦਾ, ਤੇ ਇਹ ਗੱਲਾਂ ਫੇਰ ਹੀ ਬੰਦ ਹੋਣੀਆਂ ਜੇ ਤੁਸੀਂ ਚੰਗੇ ਰਿਜ਼ਲਟ ਦਓਗੇ। ਤੇ ਸਾਡਾ ਸਾਰੀਆਂ ਜਿਹੜੀਆਂ ਬਾਹਰ ਦੀਆਂ ਕੰਟਰੀਆਂ ਚ ਜਿਹੜੇ ਬੱਚੇ ਬੈਠੇ ਆ, ਉਹਨਾਂ ਨੂੰ ਮੈਂ ਇਹੀ ਮੈਸੇਜ ਦਿੰਦਾ ਵੀ ਬੱਚਿਓ ਆਪਣੇ ਮਾਂ ਪਿਓ ਦੀ ਸੇਵਾ ਕਰੋ, ਤੁਹਾਨੂੰ ਜ਼ਿੰਦਗੀ ਚ ਕਦੀ ਕੋਈ ਪ੍ਰੋਬਲਮ ਨਹੀਂ ਆਏਗੀ। ਆਪਣੇ ਪੜਾਈ ਕਰੋ, ਆਪਣੇ ਕੰਮ ਨਾਲ ਮਤਲਬ ਰੱਖੋ, ਹੌਸਲੇ ਨਾਲ ਚਲੋ। ਜੇ ਕਿਤੇ ਤੁਹਾਡੀ ਗੱਡੀ ਵੀ ਕਿਸੇ ਨਾਲ ਲੱਗ ਜਾਂਦੀ ਆ, ਉਹਨੂੰ ਸੌਰੀ ਕਰਕੇ ਲੜੋ ਨਾ ਕਿਸੇ ਨਾਲ, ਪਤਾ ਨੀ ਕਿਨ ਬੱਖੀ ਚੋ ਪਿਸਟਲ ਕੱਢ ਕੇ ਤੁਹਾਡੇ ਗੋਲੀ ਮਾਰਨੀ। ਤੇ ਇਸ ਕਰਕੇ ਆਪਣੀ ਆਪ ਸੇਫ ਰਹੋ, ਆਪਣੇ ਮਾਂ ਪਿਓ ਨੂੰ ਵੀ ਖੁਸ਼ੀਆਂ ਚ ਰੱਖੋ। ਇਹੀ ਸਾਡੀ ਤੁਹਾਨੂੰ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।